मदीना छोड़ना पैदे जदों इकरार हुए हो, मदीना छोड़ना पैदे जदों इकरार हुए हो, मदीना छोड़ना पैदे जदों इकरार हुए हो, मदीना छोड़ना पैदे जदों इकरार हुए हो। तुहानू कसम है अली दी, एडी वड्डी कसम है ਇੱਥੇ ਤਾਂ ਮਾਂ ਆਖੇ ਨਾ ਮੇਰੇ ਸਿਰ ਤੇ ਹੱਥ ਰੱਖ ਕੇ ਗੱਲ ਕਰ ਰਹੀ, ਤੂੰ ਕਿਸੇ ਗਿਆ ਸੀ ਤੇ ਬੰਦਾ ਸਿੱਧੀ ਗੱਲ ਕਰ ਲੈਂਦਾ, ਤੈਨੂੰ ਅਲੀ ਦੀ ਕਸਮ ਪਾਈ। ਤੂੰ ਆਪਣੀ ਮਾਂ ਦੇ ਸਿਰ ਦੀ ਕਸਰ ਝੂਠੀ ਚਾਹ ਸਕਦੀ? ਜੇ ਰਾਤ ਦੀ ਗੱਲ ਪੁੱਛ ਰਹੀ ਤੂੰ ਕਿੱਥੇ ਗਿਆ ਸੀ, ਮੈਂ ਇੱਧਰ ਗਿਆ। ਚੱਲ ਮੇਰੇ ਸਿਰ ਤੇ ਹੱਥ ਰੱਖ ਤੇ ਬੰਦਾ ਕੰਮ ਜਾਂਦਾ। ਨਹੀਂ ਅੰਮਾ ਮੈਂ ਸੱਚੀ ਸਿੱਧੀ ਗੱਲ ਕਰ ਰਿਹਾ, ਮੈਂ ਗਿਆ ਸੀ। ਠੀਕ ਹੈ, ਗੱਲ ਸਮਝਾ, ਤੇ ਮੈਂ ਤੈਨੂੰ ਅਲੀ ਦੀ ਕਸਮ ਪਾਈ, ਅਜੇ ਨਬੀ ਵੀ ਤਬਾਈ ਨਹੀਂ। ਸੁਭਾਨ ਅੱਲਾਹ। ਤੇ ਮੈਂ ਤੈਨੂੰ ਫਿਰ ਕਹਿ ਰਿਹਾ ਪਿਆ, ਮਦੀਨਾ ਛੋੜਨਾ ਪੈਂਦਾ ਜਦੋਂ ਇਕਰਾਰ ਹੋਏ ਹੋਮਨ, ਮਦੀਨਾ ਛੋੜਨਾ ਪੈਂਦਾ ਜਦੋਂ ਇਕਰਾਰ ਹੋਏ ਹੋਮਨ। ਬੱਚੋਂ ਕਾ ਖੇਲ ਨਹੀਂ, ਇਹ ਸ਼ਿਰਕ ਜੈਸਾ ਹੈ। ਮਦੀਨਾ ਛੋੜਨਾ ਪੈਂਦਾ ਜਦੋਂ ਇਕਰਾਰ ਹੋਏ, ਚੜੀ ਗਏ ਹੱਸ ਕੇ ਨੇਜ਼ੇ ਤੇ ਜੇ ਅੰਦਰੋਂ ਪਿਆਰ ਹੋਏ, ਚੜੀ ਗਏ ਹੱਸ ਕੇ ਨੇਜ਼ੇ ਤੇ ਜੇ ਅੰਦਰੋਂ ਪਿਆਰ ਹੋਏ ਹੋ, ਮਦੀਨਾ ਛੋੜਨਾ ਪੈਂਦੇ ਜਦੋਂ ਇਕਰਾਰ। ਕੰਧਿਆਂ ਤੇ ਕਦੀ ਅਸਵਾਰ ਹੋਏ ਹੋ, ਚਿੜੇ ਨਾਨੇ ਤੇ ਕੰਧਿਆਂ ਤੇ ਕਦੀ ਅਸਵਾਰ ਹੋਏ ਹੋ। ਬਾਬਾ ਜੀ ਬੱਚਾ 10 ਸਾਲ ਤੋਂ ਬਾਅਦ ਉਹਨਾਂ ਨੇ ਨਮਾਜ਼ ਦੇ ਆਦੀ ਬਣਾਓ, ਮਾਰ ਕੁੱਟ ਕੇ ਨਮਾਜ਼ ਪੜ੍ਹਾਓ, ਅਗਰ ਨਾ ਪੜ੍ਹੇ ਤੇ 10 ਸਾਲ ਤੋਂ ਬਾਅਦ ਤਬੀਅਤ ਠੀਕ ਕਰ ਦਿਓ, ਨਾ ਪੜ੍ਹੇ ਦੇ। ਫਿਰ ਬੱਚਾ 15 ਸਾਲ ਦਾ, 20 ਸਾਲ ਦਾ, ਅਤੇ ਅਜੇ ਵੀ ਉਹਨੂੰ ਗੱਲ ਕਰਦੇ ਚੱਜ ਨਹੀਂ ਆਉਂਦਾ, ਤਾਂ ਬੰਦੇ ਨੇ ਨਹੀਂ ਅਜੇ ਛੋਟਾ ਹੈ, ਦਰਅਸਲ ਵੱਡਾ ਹੋ ਲੈਣਾ ਤਾਂ ਗੱਲ ਸੋਹਣੀ ਕਰੇਗਾ, 25 ਸਾਲ ਦਾ ਹੋ ਕੇ ਵੀ ਫਿਰ ਵੀ ਸਹੀ ਗੱਲ ਨਹੀਂ ਕਰ ਰਿਹਾ, 30 ਸਾਲ ਦਾ ਹੋ ਗਿਆ ਅਜੇ ਵਿਆਹ ਆਉਂਦਾ ਨਹੀਂ ਅਜੇ ਬੱਚਾ ਹੈ, 40 ਸਾਲ ਤੋਂ ਬਾਅਦ ਜੇ ਗੱਲ ਚਾਹੀਦੀ ਨਾ ਕਰੇ ਤਾਂ ਰੋਣੀ ਵੀ ਨਹੀਂ। ਇਹ ਆਮ ਬੰਦੇ ਦੀ ਗੱਲ ਹੈ, ਅਤੇ ਨਬੀ ਉਹ ਹੁੰਦਾ ਹੈ ਜੇ ਉਹਦੀ ਮਾਂ ਵੱਲ ਕੋਈ ਉਂਗਲੀ ਉਠਾਵੇ ਥੁੱਪੀ ਕੀ ਜ਼ਬੂਰ ਹੁੰਦਾ। 40 ਸਾਲ ਤਾਂ ਤੇਰਾ ਬਾਲ ਸਿਆਣਾ ਨਹੀਂ ਹੋ ਸਕਦਾ, ਇਹ ਨਬੀ ਹੈ। ਮੈਨੂੰ ਹੋਇਆ ਨਬੀ ਬਚਪਨ ਤੋਂ ਹੀ ਨਬੀ ਹੁੰਦਾ ਹੈ, ਤਾਂ ਉਹਦੇ ਵਰਗਾ ਸਿਆਣਾ ਕੋਈ ਨਹੀਂ ਹੁੰਦਾ, ਉਹ ਪੀ ਕੇ ਦੱਸਦਾ ਮੈਂ ਕੌਣ ਹਾਂ। ਨਹੀਂ ਸਮਝ ਤੂੰ ਲਿਆਦਾ, ਮੈਂ ਏਡਾ ਮੈਂ ਚੱਲਾ ਨਹੀਂ, ਮੈਂ ਸਭ ਕੁਛ ਸਮਝਦਾ ਕਿ ਕਿਹੜਾ ਬੰਦਾ ਕਿਸ ਮੂੰਹ ਨਾਲ ਸੁਣ ਰਿਹਾ। ਅਸੀਂ ਜਿੰਨਾ ਮਰਜ਼ੀ ਵੱਡੇ ਹੋ ਜਾਈਏ, ਆਖਿਰ ਅਸੀਂ ਇਸ ਵਾਸਤੇ ਵੱਡੇ ਹਾਂ ਕਿ ਅਸੀਂ ਵੱਡਿਆਂ ਦੀ ਗੱਲ ਕਰ ਰਹੇ ਹਾਂ। ਮੈਂ ਫਿਰ ਪੜ੍ਹਦਾ ਪਿਆ, ਹੁਣ ਸ਼ੇਰ ਸੁਣਨਾ ਉਹ ਬੰਦੇ ਨੇ ਜਿਸ ਨੂੰ ਹੁਣ ਤੱਕ ਸਰਕਾਰ ਨੇ ਅਕਲ ਸਲੀਮ ਅਤਾ ਕੀਤੀ। ਅਲੀ ਸੋਇਆ ਹੈ ਬਿਸਤਰ ਤੇ, ਖਿਆਨਤ ਕੌਣ ਕਰ ਸਕਦੇ ਜਦੋਂ ਇਤਬਾਰ ਹੋਏ,
خیانت کون کر سکتے خیانت کون کر سکتے جدو اتبار ہوئے ہون مدینہ چھوڑنا پہتے جدو اقرار ہوئے ہون میرے کو دیکھنا ہے کہ آخری شعر حضور نے حسین نو گود وچ لیا تے نبی پاک نے اپنی زبان پاک حسین مولا دے لباں تے لباں دے اندر رکھی ہے میں اے منہ لفظ میں منہ نہیں کہہ سکتا اے لفظ منہ وچ رکھی ہاں نہ کہ لفظ سمجھ آ سکدا سی کہ یعقوب صاحب کی کہہ رہے ہیں پر میں لفظ منہ کہنا نہیں چاہندا تہاڈا میرا منہ ہو سکدا ہے حسین دا رخ ہو سکدا ہے چہرہ ہو سکدا ہے منہ ذرا عجیب جہا لفظ ہے عام جہا لفظ ہے خاصا واسطے لفظ چننے کو دیتا سبحان اللہ پڑھن دی آئی جڑا خاصا نال خاص پیار کر دو سبحان اللہ سبحان اللہ ادھر دیکھنا ہے آقا دا زبان مولا حسین دے پاک لباں چ رکھنا تے ادو حسین نے زبان چوسی تینوں اگر رب نے پیدا کی تے نا حسین واسطے ذات پڑھنے کی انشاءاللہ زبان چوس رہے ہیں رہ رہے حسین حسین تے مولا مولا حسین تے خود نانا مصطفیٰ صلی اللہ علیہ وآلہ وسلم کنے قریب ہون گے ویسے جی ویکھنا ہو رہا ہے تے زبان جدوں بندہ چساوے تے کنا قریب ہو جائے یا مدنی مصطفیٰ جانے یا ابن مرتضیٰ جانے زبانا چوس دے حاکم جڑے اظہار ہوئے زبانا چوس دے حاکم جڑے اظہار ہوئے ہون مدینہ چھوڑنا پہتے جدو اقرار ہوئے ہون چڑی گئے ہس کے نیزے تے جے اندروں پیار